इस विचे 10th क्लास स्टूडेंट आज अपना कहानी करनी है। ये वनगी बुक दे विचो है। फाइनल टर्म ली एक ही कहानी है, जिवें फर्स्ट टर्म की एक कहानी सी ते हुण फाइनल टर्म की भी एको कहानी है। अंग संग लेखक का नाम है वरियाम संधु, जिसने कि लंबी कविता लंबी कहानी लिखी है। लंबी कहानी लिखण वाला जिहड़ा वरियाम संधु होया, और उस दीआं कहानियां दा विशा की होया, आम जिंदगी दे विच घरेलू जीवन और खास करके पेंडू किसानी जीवन दे विच आने वालियां मुश्किलां, परिवारिक मुश्किलां, ते परिवारिक मुश्किलां दे कारण आर्थिक मंदहाली की हुई। आर्थिक मंदहाली दा संताप भोगन दे दुखांत नूं उसने कहानियां विच पेश कीता। ये उहदियां कहानियां दा खास विशा है वरियाम सिंह संधु दा, आर्थिक संताप भोगना। आर्थिक संताप तो सब तो औखा है भोगना, आर्थिक समझते हो, जिसकी फाइनैंशियल कंडीशन बहुत माड़ी हो जाए, पैसे की कमी आ जाए। पैसे की कमी जिते होगी तो परिवारिक जिम्मेवारियां किवें कंप्लीट होणगियां, किवें पूरियां होणगियां। जिम्मेवारियां परिवारिक जिम्मेवारियां निभाउण दे लई पैसा चाहीदा, अपनी परिवारिक सपोर्ट चाहीदी है, एक दूजे का साथ चाहीदा है। और जिहड़ा घर का हैड है ना, मेन पिता जिन्हों मन्निया, पिता ते दादा जी, उन्हां दी वागडोर जिहड़ी है वह अजिही होनी चाहिए जिसे अनुसार बच्चे है जिहड़े वह संस्कारी बनन, बच्चे संस्कारी भी बनन, ते बच्चियां दे लई जिहड़ा पिता है दादा जी है एक एग्जाम्पल बनन, एग्जाम्पल होण, तां जो बच्चे है जिहड़े जे गलत रस्ते भी तुरदे आ ते उन्हां नूं पता होवे कि साडे पिता ने किवें स्ट्रगल करके पैसा कमाया, तो उस पैसे नूं असीं किवें यूटिलाइज करना, किवें यूटिलाइज करना, कि असीं इसदी दुरवरतों नहीं करनी, पैसा अजाई नहीं गवाना। क्योंकि जो औखा समां आंदा, कोई दुख तकलीफ आती है, कोई घर विच विआह शादी आती, कोई रिश्तेदारां दे विआह शादी आती है, तो उहदे लई पैसा चाहीदा हुंदा। ते हुण इह जिहड़ी कहानी आ अंग संग, इहदा मुख पात्र एक करतार भी है, एक अमरीक है। पहला करतार है, करतार दे जान तो बाद कहानी है जिहड़ी सारी अमरीक दे दुआले घूमदी, क्योंकि अमरीक है जिहड़ा फ्लैशबैक चांदा, उह सारे अपने पिता करतार दीआं जिहड़ीआं खामियां नूं उहनां नूं चितारदा है। कि जिहड़ा करतार है उसका पिता जो कि इस दुनिया चों चलिया गया छोटी उम्र विच ही, 45 साल की उम्र विच चला गया, पर कारण उहदा की बनिया जांदा, माड़ियां आदतां, शराब, नशा, अफीम, ठीक है, ऐश प्रस्ती, माड़े लोगों दी ढाणियों विच जाके समा बिताउणा, अपने पिता दे सिर ते ऐश करनी। उसदे पिता करतार दे पिता मीन्स अमरीक दे दादा जी, जिहड़े कि पहला थोड़ा समा पिंड विच रहे, फिर पैसा कमाउण दे लई सिंगापुर चले गए, और सिंगापुर तो पैसे भेज रहे ने कि घर दी जिहड़ा खर्चा भी चले, ते जिहड़े मेरे पुत्तर ने, मेरा पुत्तर करतार है, वह अपनी जिहड़ी पैली है जमीन नूं बचा के रखे, जमीन गहने जिहड़ी पई है उहनूं छुड़ा लिया जावे। वह पैसे भेज रहे ने, ये पैसे नूं की करदा करतार, की पैसे नूं कर रहा, अजाए गुआ रहा, अपने मुंडिया दीआं ढाणियां दे विच घूमदा, ऐश करदा, शराब पीता, गुड़ चोया रहिंदा, जिस करके छोटी उम्र च इसे अलामता दे करके वह चल वसिया। जो चल वसिया ना, तो जिहड़ा पुत्र अमरीक है ना, तो पूरा परिवार जिहड़ी उसकी पत्नी, उन्होंने लगता है कि अजे भी यह इत्थे घूमदा फिरदा है, इन्हें जिउंदे जी भी सानू तंग कीता, तो अजे लगता है कि इहदी मुक्ति नहीं होई, इह साडे अंग संग ही है। उत्थे कहानी का टाइटल उभर के सामने आउंदा है, उन्होंने लगता है, पहले पहरे च ही पढ़ांगे कि वह अजे भी इधर उधर ही घूमता फिरता है, कदे पशुओं के नाल, कदे डंगर चारदा नजर आता, कदे इधर उधर घूमता फिरता नजर आता, कि अजे भी वह इतों गया नहीं है। पर इदा ही याद करते करते पूरी वो गल् याद कितिया जाने कि अमरीक सिंह दुख भी होंगे कि उसके पिता स्याने होना चाहिए सी, कि पिता इदा दे नहीं होंगे, पिता तो बड़े जिम्मेवार परसन होंगे ने, जिन्होंने पूरा घर संभालना है, घर दीआं जिम्मेवारियां नूं निभाउणा है, बच्चों नूं सैटल करना। और जिहड़ा पिंड दा किसान होवे पिता, वह तो हड पनवी मेहनत करन वाला हुंदा, वह इधर उधर वेला फिरन वाला थोड़ी हुंदा, जिवें दा इस कहानी विच सानूं करतार नजर आएगा। इस कहानी दे विच
ਸਾਰੀਆਂ ਗੱਲਾਂ ਕਰਤਾਰ ਨੂੰ ਲੈ ਕੇ ਨੇ। ਕਰਤਾਰ ਵੀ ਮੁੱਖ ਪਾਤਰ ਹੈ, ਅਮਰੀਕ ਵੀ ਮੁੱਖ ਪਾਤਰ ਹੈ। ਤੇ ਕਹਾਣੀ ਦਾ ਨਾਮ ਅੰਗ ਸੰਗ ਇਸ ਕਰਕੇ ਆਇਆ ਕਿ ਕਰਤਾਰ ਸਿੰਘ ਦੇ ਜਾਣ ਤੋਂ ਬਾਅਦ ਵੀ ਪੂਰੇ ਪਰਿਵਾਰ ਨੂੰ ਲੱਗਦਾ ਕਿ ਉਹ ਅਜੇ ਵੀ ਸਾਡੇ ਨਾਲ ਹੀ ਹੈ, ਸਾਨੂੰ ਅਜੇ ਵੀ ਤੰਗ ਕਰ ਰਿਹਾ, ਅਜੇ ਇੱਧਰ ਉੱਧਰ ਹੀ ਘੁੰਮ ਫਿਰ ਰਿਹਾ। ਔਰ ਕਹਾਣੀ ਥੋੜ੍ਹੀ ਜਿਹੀ ਲੰਬੀ ਹੈ, ਇਹਨੂੰ ਧਿਆਨ ਨਾਲ ਸਮਝ ਕੇ ਤੁਹਾਨੂੰ ਮੈਂ ਟਾਈਮ ਦਿੱਤਾ ਸੀ ਕਿ 2-3 ਡੇਜ਼ ਤੁਹਾਡੇ ਕੋਲ ਸੀਗੇ ਕਿ ਕਹਾਣੀ ਅੱਛੀ ਤਰ੍ਹਾਂ ਰੀਡ ਕਰ ਲੈਣਾ। ਕਿੰਨਾ ਬੱਚਿਆਂ ਨੇ ਕਹਾਣੀ ਰੀਡ ਕੀਤੀ ਹੈ, ਓਨੈਸਟਲੀ ਦੱਸੋ, ਰੇਜ ਯੂਅਰ ਹੈਂਡਸ ਬੇਟੇ। ਸ਼ੋਰਟ ਸਟੋਰੀ ਸੁਣਾਓ ਕਹਾਣੀ ਦੀ, ਜੇ ਪੜ੍ਹੀ ਹੈ ਬੇਟੇ, ਤੁਹਾਨੂੰ ਜੇ ਟਾਈਮ ਮਿਲਿਆ ਪੜ੍ਹਨ ਦਾ। ਯੈਸ, ਕੌਣ ਬੋਲੇਗਾ ਬੇਟੇ? ਸ਼ੋਰਟ ਸਟੋਰੀ ਵਰਿਆਮ ਸੰਧੂ ਦੀ ਕਹਾਣੀ ਹੈ, ਜਿਹਦੇ ਚ ਪਰਿਵਾਰਿਕ ਪਰੇਸ਼ਾਨੀਆਂ ਦਾ ਜ਼ਿਕਰ ਕੀਤਾ। ਪਰਿਵਾਰਿਕ ਪਰੇਸ਼ਾਨੀਆਂ, ਬੋਲੋ ਬੱਚੇ, ਇਹ ਕਹਾਣੀ ਦਾ ਮੁੱਖ ਵਿਸ਼ਾ ਕੀ ਹੈ? ਚਲੋ ਵਿਸ਼ਾ ਹੀ ਦੱਸ ਦੋ, ਇਸ ਕਹਾਣੀ ਦਾ ਸੈਂਟਰਲ ਆਈਡੀਆ ਕੀ ਹੈ? ਹੁਣੇ ਆਪਾਂ ਡਿਸਕਸ ਵੀ ਕੀਤੀ ਹੈ, ਫਿਰ ਹੀ ਆਪਾਂ ਰੀਡਿੰਗ ਕਰਾਂਗੇ ਬੱਚੇ। ਪੈਰਾਵਾਈਜ਼, ਆਪਣੀ ਆਪਣੀ ਬੁੱਕ ਖੋਲੋ, ਵਨਗੀ ਬੁੱਕ, ਔਰ ਨਾਲ ਦੀ ਨਾਲ ਪੈਰਾਵਾਈਜ਼ ਕੁਸ਼ਚਨ ਆਨਸਰ ਵੀ ਡਿਸਕਸ ਕਰਨੇ ਹੈ। ਬੈਕ ਐਕਸਰਸਾਈਜ਼ ਕੁਸ਼ਚਨ ਵੀ ਆਉਣੇ ਹੈ, ਔਰ ਐਕਸਟਰਾ ਕੁਸ਼ਚਨ ਵੀ। 2 ਮਾਰਕਸ ਕੁਸ਼ਚਨ ਤੇ 1 ਮਾਰਕ ਕਿਉਂ ਕਰਨੇ ਆ? 1 ਮਾਰਕ ਕੁਸ਼ਚਨ ਕਈ ਵਾਰੀ 2-2 ਪਾਰਟਸ ਹੁੰਦੇ ਨੇ, ਉਹ 2 ਮਾਰਕਸ ਹੀ ਬਣ ਜਾਂਦੇ ਨੇ। ਕਹਾਣੀ ਵਿੱਚੋਂ ਕੋਈ ਵੱਡਾ ਪ੍ਰੈਸ਼ਨ ਨਹੀਂ ਆਉਣਾ, ਕੀਪ ਇਟ ਇਨ ਮਾਈਂਡ ਦਿਸ ਥਿੰਗ। ਵੱਡੇ ਪ੍ਰੈਸ਼ਨ ਆਉਣੇ ਸਿਰਫ ਇਕਾਂਗੀ ਚੋਂ ਤੇ ਵਾਰਤਕ ਲੇਖ ਚੋਂ। ਵਾਰਤਕ ਲੇਖ ਜਿਹੜਾ ਆਪਾਂ ਪ੍ਰਾਰਥਨਾ ਕਰ ਲਿਆ, ਇੱਕ ਵਾਰਤਕ ਲੇਖ ਆਪਾਂ ਹੋਰ ਕਰਨਾ ਵੱਡੇ ਵੱਡੇ, ਉਹ ਨੈਕਸਟ ਵੀਕ ਕਰਾਂਗੇ। ਔਰ ਇਕਾਂਗੀ ਆਪਾਂ ਕਰਨਾ ਹੈ 2nd ਟਰਮ ਦਾ ਦੂਜਾ ਵਿਆਹ, ਉਹਦੇ ਚੋਂ ਵੱਡੇ ਪ੍ਰੈਸ਼ਨ ਆਉਣੇ ਹਨ। ਕਹਾਣੀ ਚੋਂ ਕੋਈ ਵੱਡੇ ਪ੍ਰੈਸ਼ਨ ਨਹੀਂ, ਕਹਾਣੀ ਚੋਂ 2 ਮਾਰਕਸ ਕੁਸ਼ਚਨ ਤੇ 1 ਮਾਰਕ। ਕਵਿਤਾਵਾਂ ਵਿੱਚੋਂ ਓਨਲੀ 1 ਮਾਰਕ, ਠੀਕ ਹੈ? ਤੁਹਾਨੂੰ ਸਾਰਿਆਂ ਨੂੰ ਪੈਟਰਨ ਕਲੀਅਰ ਹੈ, ਉਸ ਚੀਜ਼ ਨੂੰ ਫੋਕਸ ਕਰਕੇ ਆਪਾਂ ਕਹਾਣੀ ਪੜ੍ਹਨੀ ਹੈ ਤੇ ਆਨਸਰ ਫਰੇਮ ਕਰਨੇ ਹੈ। ਕਿਉਂਕਿ ਜਿਹੜੇ 1 ਮਾਰਕ ਕੁਸ਼ਚਨ ਹੈ, 2-2 ਪਾਰਟਸ ਮਿਲਾ ਦੀਏ ਤਾਂ 2 ਮਾਰਕਸ ਕੁਸ਼ਚਨ ਬਣ ਜਾਂਦੇ, ਠੀਕ ਹੈ? ਕੌਣ ਦੱਸੇਗਾ ਵਿਸ਼ਾ ਕੀ ਹੈ ਕਹਾਣੀ ਦਾ, ਜੋ ਤੁਸੀਂ ਹੁਣੇ ਸੁਣਿਆ? ਹਾਂਜੀ, 1 ਲਾਈਨ ਚ ਆਨਸਰ ਬੋਲੋ, ਕਹਾਣੀ ਕੀ ਹੈ ਅੰਗ ਸੰਗ? ਨੋ ਵਨ ਰੈਡੀ ਟੂ ਗਿਵ ਆਨਸਰ? ਬੋਲੋ ਬੱਚੇ, ਕਹਾਣੀ ਕੀ ਹੈ? ਅੰਗ ਸੰਗ ਕਹਾਣੀ ਕਿਹੜਾ ਵਿਸ਼ਾ ਲਿਆ? ਇਸ ਕਹਾਣੀ ਦੇ ਵਿੱਚ ਵਰਿਆਮ ਸਿੰਘ ਸੰਧੂ ਜੋ ਲੇਖਕ ਹੋਇਆ ਹੈ, ਲੰਮੀ ਕਹਾਣੀ ਲਿਖਣ ਦੀ ਜਿਹਨੂੰ ਪ੍ਰਵਾਨਗੀ ਮਿਲੀ ਹੋਈ ਹੈ, ਇਸ ਕਹਾਣੀ ਵਿੱਚ ਉਸਨੇ ਇੱਕ ਛੋਟੇ ਕਿਸਾਨ ਪਰਿਵਾਰ, ਪੇਂਡੂ ਕਿਸਾਨ ਪਰਿਵਾਰ ਦੀ ਆਰਥਿਕ ਹਾਲਤ, ਨਾਜ਼ੁਕ ਹਾਲਤ, ਆਰਥਿਕ ਮੰਦਹਾਲੀ, ਆਰਥਿਕ ਮੰਦਹਾਲੀ ਦੇ ਕਾਰਨ ਪੈਦਾ ਹੋਈਆਂ ਮਜਬੂਰੀਆਂ, ਪਰੇਸ਼ਾਨੀਆਂ ਔਰ ਭੈੜੀਆਂ ਵਾਧੀਆਂ, ਕਿ ਉਸ ਪਰਿਵਾਰ ਵਿੱਚ ਇੱਕ ਤਾਂ ਆਰਥਿਕ ਮੰਦਹਾਲੀ ਦਾ ਕਾਰਨ ਕੀ ਬਣਿਆ ਕਿ ਪਰਿਵਾਰ ਦਾ ਜਿਹੜਾ ਮੇਨ ਹੈੱਡ ਹੈ ਨਾ, ਮੁਖੀ ਹੈ, ਉਹ ਮਾੜੀਆਂ ਆਦਤਾਂ ਦਾ ਸ਼ਿਕਾਰ ਹੈ। ਮਾੜੀਆਂ ਆਦਤਾਂ ਦੇ ਸ਼ਿਕਾਰ ਕਾਰਨ ਘਰ ਦੀ ਹਾਲਤ ਖਸਤਾ ਹੋਈ ਹੈ, ਇੱਥੋਂ ਤੱਕ ਕਿ ਜ਼ਮੀਨ ਵੀ ਗਹਿਣੇ ਪੈ ਗਈ, ਜਿਸ ਜ਼ਮੀਨ ਤੇ ਖੇਤੀ ਕਰਨੀ ਸੀ। ਅਜਿਹੀ ਮੰਦੀ ਹੋ ਰਹੀ ਆਰਥਿਕਤਾ ਦੇ ਪਸਾਰਾਂ ਨੂੰ, ਇਸ ਪਸਾਰਾਂ ਨੂੰ, ਫੈਲੇ ਹੋਏ ਦੁੱਖਾਂ ਨੂੰ ਵਰਿਆਮ ਸਿੰਘ ਸੰਧੂ ਕਹਾਣੀਕਾਰ ਨੇ ਬੜੀ ਬਾਖੂਬੀ ਨਿਭਾਇਆ, ਬਹੁਤ ਬਾਖੂਬੀ ਪੇਸ਼ ਕੀਤਾ ਹੈ। ਠੀਕ ਹੈ ਬੱਚੇ, ਕਲੀਅਰ ਹੈ? ਔਰ ਕਹਾਣੀ ਦਾ ਪਾਤਰ ਕੌਣ ਹੈ? ਕਹਾਣੀ ਦਾ ਪਾਤਰ, ਮੁੱਖ ਪਾਤਰ ਕਰਤਾਰ ਹੈ ਤੇ ਉਸ ਤੋਂ ਬਾਅਦ ਅਮਰੀਕ ਹੈ। ਕਰਤਾਰ ਜਦੋਂ ਦੁਨੀਆਂ ਚੋਂ ਚੱਲ ਵਸਿਆ ਮਾੜੀਆਂ ਆਦਤਾਂ ਦੇ ਕਾਰਨ, ਪਰਿਵਾਰ ਦੇ ਵਿੱਚ ਹਨੇਰ ਘੁੱਪ ਛਾ ਗਈ, ਐਨ ਚੁੱਪ ਛਾਈ ਹੋਈ ਹੈ। ਪਰ ਸਾਰਾ ਪਰਿਵਾਰ ਚੁੱਪ ਛਾਈ ਹੋਈ ਵਿੱਚ ਵੀ ਆਪਣੀ ਆਪਣੀ ਮੰਜੀਆਂ ਤੇ ਸੁੱਤਾ ਪਿਆ, ਲੇਟਿਆ ਹੋਇਆ, ਸੋਚ ਰਿਹਾ ਹੈ ਕਿ ਅਜੇ ਵੀ ਕਰਤਾਰ ਸਿੰਘ ਉਹਨਾਂ ਦੇ ਨੇੜੇ ਤੇੜੇ ਹੀ ਹੈ, ਇਰਦ ਗਿਰਦ ਘੁੰਮ ਰਿਹਾ, ਕੋਈ ਕੰਮ ਕਰਦਾ ਨਜ਼ਰ ਆਉਂਦਾ, ਕਿਤੇ ਕੋਈ ਡੰਗਰ ਚਾਰਦਾ, ਪਸ਼ੂ ਨੂੰ ਪੱਠੇ ਪਾਉਂਦਾ ਨਜ਼ਰ ਆਉਂਦਾ, ਕਹਿੰਦਾ ਅਜੇ ਵੀ ਉਹ ਗਿਆ ਨਹੀਂ ਹੈ। ਫਿਰ ਉਹਨਾਂ ਨੂੰ ਜਦੋਂ ਅਫਸੋਸ ਕਰਨ ਆਉਂਦੇ ਹੈ, ਭੋਗ ਵਾਲਾ ਦਿਨ ਆਉਂਦਾ, ਪਗੜੀ ਦੀ ਰਸਮ ਹੋਣੀ ਹੈ, ਅਮਰੀਕ ਸਿੰਘ ਵੱਡਾ ਪੁੱਤਰ ਹੈ, ਉਹਦੇ ਪਗੜੀ ਦੀ ਰਸਮ ਕੀਤੀ ਜਾਣੀ ਹੈ ਕਿ ਸਾਰੀ ਜ਼ਿੰਮੇਵਾਰੀ ਹੁਣ ਬੰਦੀ ਹੋਈ ਪਿਤਾ ਤੋਂ ਬਾਅਦ ਇਹਦੇ ਤੇ ਆ ਗਈ ਹੈ। ਫਿਰ ਉਲਝਣਾਂ ਖੁੱਲਦੀਆਂ ਨੇ ਕਿ ਕਿੰਨੇ ਕਰਜ਼ਾਈ ਵੀ ਆ, ਕਿ ਕਰਤਾਰ ਸਿੰਘ ਨੇ ਕਰਜ਼ਾ ਵੀ ਲਿਆ ਹੋਇਆ ਸੀ 1600 ਰੁਪਏ ਖਾਦ ਲਈ, ਫਿਰ ਆਪਣੀ ਪੈਲੀ ਵੀ ਗਹਿਣੇ ਧਰੀ ਹੈ,
ਉਹਦਾ ਕਾਰਨ ਕੀ ਬਣਿਆ। ਇਹ ਸਾਰੀਆਂ ਉਲਝਣਾਂ ਜਦੋਂ ਖੁੱਲਦੀਆਂ ਨੇ ਤਾਂ ਅਮਰੀਕ ਸਿੰਘ ਨੂੰ ਗੁੱਸਾ ਵੀ ਆਉਂਦਾ ਕਿ ਅਜਿਹਾ ਪਿਤਾ ਨਹੀਂ ਸੀ ਮੈਂ ਚਾਹੁੰਦਾ, ਕਿ ਪਿਤਾ ਅਜਿਹੇ ਹੁੰਦੇ ਨੇ ਜਿਹੜੇ ਕਿ ਇੰਨੇ ਲਾਪਰਵਾਹ, ਇੰਨੇ ਗੈਰ ਜ਼ਿੰਮੇਵਾਰ। ਪਿਤਾ ਗੈਰ ਜ਼ਿੰਮੇਵਾਰ ਨਹੀਂ ਹੋਣਾ ਚਾਹੀਦਾ, ਪਿਤਾ ਤਾਂ ਹੁੰਦਾ ਜਿਹੜਾ ਕਿ ਬੜਾ ਹੀ ਸਿਆਣਾ, ਸੂਝ ਬੂਝ ਰੱਖਣ ਵਾਲਾ, ਜਿਹੜਾ ਕਿ ਆਪਣੇ ਬੱਚਿਆਂ ਨੂੰ ਸਹੀ ਗਾਈਡੈਂਸ ਦੇ। ਅਤੇ ਇੱਥੇ ਤਾਂ ਗੱਲ ਉਲਟੀ ਚੱਲੀ ਹੋਈ ਹੈ। ਇਸ ਗੱਲ ਦਾ ਅਮਰੀਕ ਸਿੰਘ ਨੂੰ ਬੜਾ ਦੁੱਖ ਹੈ। ਫਿਰ ਹੌਲੀ ਹੌਲੀ ਕਰਕੇ ਪਤਾ ਚੱਲਦਾ ਕਿ ਉਹਨੇ ਸੋਚਿਆ ਕਿ ਚਲੋ ਮੈਂ ਹੁਣ ਆਪਣੇ ਛੋਟੇ ਭਰਾ ਮਹਿੰਦਰ ਦਾ ਨਾਮ ਆਇਆ, ਛੋਟੇ ਭਰਾ ਦਾ ਨਾਮ, ਕਿ ਇਹਨੂੰ ਵੀ ਹੁਣ ਕਹਿਣਾ ਕਿ ਤੂੰ ਸਿਆਣਾ ਬਣ, ਪਹਿਲੀ ਵਾਹ। ਪਰ ਜਿਹੜੀ ਪਹਿਲੀ ਵਾਹਣੀ ਹੈ ਕਿ ਆ ਜਿੰਨੀ ਪਹਿਲੀ ਪੌਣਾ ਕਿੱਲਾ ਪਈ ਹੈ ਇਹਦੇ ਵਾ, ਉਹ ਵੀ ਪਤਾ ਚੱਲਦਾ ਉਹ ਵੀ ਗਹਿਣੇ ਧਰੀ ਹੋਈ ਹੈ। ਅਤੇ ਸੋਸਾਇਟੀ ਦੇ ਇੰਸਪੈਕਟਰ ਨੇ ਕਹਿਤਾ ਕਿ ਇਹਦੀਆਂ ਤਾਂ ਤੁਸੀਂ ਯਕਮੁਸ਼ਤ, ਯਕਮੁਸ਼ਤ ਮੀਨਸ ਇਕੱਠੇ ਪੈਸੇ ਦਿਓ। ਫਿਰ ਪਰ ਨਹੀਂ, ਉਹਦੇ ਗੁਜ਼ਾਰਿਸ਼ ਕਰਨ 'ਤੇ ਅਮਰੀਕ ਸਿੰਘ ਦੇ ਕਿਸ਼ਤਾਂ ਵਿੱਚ ਫਿਰ ਪੈਸੇ ਬੰਨੇ ਗਏ। ਅਜਿਹੀ ਹਾਲਤ ਕਿਹਦੇ ਕਾਰਨ ਹੋਈ ਹੈ ਸਾਰੀ? ਇੱਕ ਮੁਖੀ ਦੇ ਕਾਰਨ, ਘਰ ਦੇ ਮੁਖੀ ਕਾਰਨ। ਕੌਣ ਮੁਖੀ? ਕਰਤਾਰ ਸਿੰਘ। ਕਰਤਾਰ ਸਿੰਘ ਸੀ ਜਿਸਨੇ ਆਪਣੀ ਪਤਨੀ ਨੂੰ ਵੀ ਬੜਾ ਦੁੱਖ ਦਿੱਤਾ, ਜਿਸ ਦਾ ਪਤੀ ਸ਼ਰਾਬੀ ਕਬਾਬੀ ਹੋਏ, ਮਾੜੀਆਂ ਆਦਤਾਂ ਹੋਣ, ਉਸ ਦੀ ਪਤਨੀ ਕੀ ਸੁੱਖ ਪਾਏਗੀ? ਉਹ ਤਾਂ ਜੇ ਕੁਛ ਕਹੇਗੀ ਵੀ ਨਾ, ਉਹਨੂੰ ਅੱਗੋਂ ਮਾੜਾ ਵਰਤਾਰਾ ਹੀ ਮਿਲਦਾ ਸੀ। ਜਦੋਂ ਘਰ ਵਿੱਚ ਜਿਹੜੀ ਕਰਤਾਰ ਸਿੰਘ ਦੀ ਭੂਆ ਦੀਆਂ ਕੁੜੀਆਂ ਦਾ ਵੀ ਵਿਆਹ ਆ ਗਿਆ ਨਾ, ਅਤੇ ਉਦੋਂ ਪੈਸੇ ਦੀ ਜ਼ਰੂਰਤ ਪਈ, ਤਾਂ ਪਤਨੀ ਨੇ ਸਲਾਹ ਦਿੱਤੀ ਕਿ ਜਿਹੜੇ ਕੁੜੀਆਂ ਦੇ ਵਿਆਹ 'ਤੇ ਜਾਣਾ ਤਾਂ ਪੈਸੇ ਨਾ ਹੋਣ ਕਰਕੇ ਪਹਿਲੇ ਜ਼ਮੀਨ ਵੀ ਕਹਿਣੇ ਧਰਤੀ, ਫਿਰ ਉਹਦੀਆਂ ਟੁੰਮਾਂ ਵੀ ਮੰਗਦਾ, ਟੁੰਮਾਂ ਵੀ ਸਵਾਲੀਆਂ ਵੀ ਮੰਗਦਾ, ਉਹਦੇ ਨਾਂ ਨੁੱਕਰ ਕਰਦੇ ਉਹਨੂੰ ਕੁੱਟਦਾ ਵੀ ਹੈ। ਅਜਿਹੀ ਹਾਲਤ ਹੈ ਜਿਹੜਾ ਸਭ ਕੁਛ ਅਮਰੀਕ ਨੇ ਦੇਖਿਆ ਕਿ ਉਹਦੀ ਮਾਂ ਨੇ ਕਿੰਨਾ ਦੁੱਖ ਭੋਗਿਆ ਇੱਕ ਪਿਤਾ ਸ਼ਰਾਬੀ ਹੋਣ ਕਰਕੇ। ਤੇ ਮਾਂ ਨੇ ਤਾਂ ਜਿਹਾ ਦੁੱਖ ਵੀ ਭੋਗਿਆ ਕਿ ਇੱਕ ਵਾਰੀ ਤਾਂ ਉਹ ਮਰਨ 'ਤੇ ਹੀ ਆ ਗਈ ਹੈ ਕਿ ਮੈਂ ਇਹ ਤੋਂ ਪਤੀ ਦਾ ਜਿਹੜੀ ਮਾਰ ਕੁੱਟ ਬਰਦਾਸ਼ਤ ਨਹੀਂ ਹੁੰਦੇ, ਮੈਂ ਹੁਣ ਮਾਰੀ ਜਾਣਾ। ਤੇ ਉਹ ਜਿਹੜਾ ਅਮਰੀਕ ਪੁੱਤਰ ਆ ਉਹ ਹੌਂਸਲਾ ਦਿੰਦਾ ਸੀ ਮਾਂ ਨੂੰ, ਔਰ ਦੋਨੋਂ ਰੋਂਦੇ ਕੁਰਲਾਉਂਦੇ ਸਨ ਪਿਓ ਦੀਆਂ ਹਰਕਤਾਂ ਦੇਖ ਕੇ। ਤੇ ਪਿਓ ਨੇ ਕਿਸਦੇ ਸਿੱਤੇ ਐਸ਼ ਕੀਤੀ? ਆਪਣੇ ਪਿਤਾ ਦੇ ਸਿੱਤੇ, ਜੋ ਕਿ ਅਮਰੀਕ ਦਾ ਦਾਦਾ ਸੀ, ਜੋ ਕਿ ਸਿੰਘਾਪੁਰ ਗਿਆ ਪੈਸਾ ਕਮਾਉਣ, ਉੱਥੋਂ ਪੈਸਾ ਭੇਜੀ ਜਾ ਰਿਹਾ ਤੇ ਇਹ ਉਡਾਈ ਜਾ ਰਿਹਾ। ਪਿਤਾ ਦੇ ਭੇਜੇ ਪੈਸਿਆਂ ਨੂੰ ਗੁਲਸ਼ਰੇ ਐਸ਼ ਪ੍ਰਸਤੀ ਵਿੱਚ ਉਡਾ ਰਿਹਾ। ਸਾਰਾ ਦਿਨ ਚਿੱਟੇ ਕੱਪੜੇ ਪਾਈ ਜਿਹੜਾ ਘੁੰਮੀ ਜਾਂਦਾ ਪਿੰਡ ਦੇ ਵਿੱਚ, ਪਿੰਡ ਦੀਆਂ ਢਾਣੀਆਂ ਦੇ ਵਿੱਚ, ਮਾੜੇ ਵਿਵਹਾਰ ਤੋਂ ਸਾਰਾ ਪਰਿਵਾਰ ਹੀ ਉਸਦੇ ਮਾੜੇ ਵਿਵਹਾਰ ਤੋਂ ਦੁਖੀ ਹੋਇਆ ਹੈ। ਆਖਿਰ ਤੇ ਆਪਣੀ ਜ਼ਿੰਦਗੀ ਤੋਂ ਹੱਥ ਵੀ ਇਸੇ ਕਰਕੇ ਧੋ ਬੈਠਾ, ਫਿਰ ਵੀ ਪਰਿਵਾਰ ਨੂੰ ਦੁੱਖਾਂ ਤਕਲੀਫਾਂ ਵਿੱਚ ਪਾ ਕੇ ਚਲਾ ਗਏ। ਤੇ ਐਂਡ ਮੂਮੈਂਟ ਤੱਕ ਕੋਈ ਕਹਾਣੀ ਦੇ ਜਦੋਂ ਆਖਰੀ ਸਿਖਰ ਤੇ ਪਹੁੰਚਦੀ ਕਹਾਣੀ, ਸਾਰਾ ਪਰਿਵਾਰ ਬੈਠਾ ਸੋਚਦਾ ਕਿ ਅਜੇ ਵੀ ਉਹ ਇੱਥੇ ਹੀ ਹੈ, ਇੱਥੋਂ ਕਿਤੇ ਗਿਆ ਨਹੀਂ ਹੈ, ਉਹ ਸਾਡੇ ਅੰਗ ਸੰਗ ਹੀ ਤੁਰਿਆ ਫਿਰਦਾ। ਕੌਣ ਕਰਤਾ? ਕਲੀਅਰ ਹੈ ਬੇਟੇ? ਇਹ ਹੁਣ ਆਪਾਂ ਕਹਾਣੀ ਰੀਡ ਕਰਦੇ ਹਾਂ। ਫਸਟ ਕੌਣ ਰੀਡ ਕਰੇਗਾ ਕਹਾਣੀ? ਯੈਸ ਬੇਟੇ, ਰੇਜ ਯੂਅਰ ਹੈਂਡਸ। ਕਹਾਣੀ ਕੌਣ ਰੀਡ ਕਰੇਗਾ ਤੁਹਾਡੇ ਚੋਂ? ਸਟਾਰਟ ਕਰੋ ਬੇਟੇ, ਫਿਰ ਮੈਂ ਫਿਰ ਸਪੀਡ ਨਾਲ ਥੋੜ੍ਹੀ ਜਿਹੀ ਰੀਡਿੰਗ ਕਰਾਂਗੇ ਕੰਪਲੀਟ। ਯੈਸ ਬੱਚੇ, ਸਾਰੀ ਕਹਾਣੀ ਤੁਹਾਨੂੰ ਸਮਝ ਤਾਂ ਲੱਗ ਗਈ ਹੈ, ਔਰ ਪਾਤਰ ਵੀ ਕਲੀਅਰ ਹੋ ਗਏ। ਵਰਿਆਮ ਸਿੰਘ ਸੰਧੂ ਬਾਰੇ ਆਪਾਂ ਪਹਿਲਾਂ ਹੀ ਕਹਾਣੀ ਦੇ ਕਹਾਣੀਕਾਰ ਬਾਰੇ ਕਰ ਚੁੱਕੇ ਹੋਏ ਹਾਂ, ਠੀਕ ਹੈ। ਔਰ ਕੱਲ੍ਹ ਦਾ ਜਿਹੜਾ ਟੈਸਟ ਹੈ ਤੁਹਾਡਾ ਟਿਊਜ਼ਡੇ ਦਾ, ਉਹ ਪ੍ਰਾਰਥਨਾ ਵਾਰਤਕ ਲੇਖ ਹੈ, ਬਲਬੀਰ ਸਿੰਘ ਦੀ ਰਚਨਾ, ਜਿਹਦੇ ਵਿੱਚ ਪ੍ਰਾਰਥਨਾ ਦੀ ਅਹਿਮੀਅਤ ਦੱਸੀ ਹੈ ਕਿ ਪ੍ਰਾਰਥਨਾ ਹਰ ਮੌਕੇ ਤੇ ਕੀਤੀ ਜਾਂਦੀ ਹੈ। ਔਰ 2-2 ਮਾਰਕਸ ਕੁਸ਼ਚਨ ਹੀ ਆਉਣੇ ਆ। ਕੱਲ੍ਹ ਦਾ ਟੈਸਟ ਸਬਜੈਕਟਿਵ ਹੈ, ਔਰ ਨਾਲ 75, ਜਿੰਨੇ 75 ਆਪਾਂ ਕੀਤੇ ਆ 1-20, ਠੀਕ ਹੈ। ਅੱਛੀ ਤਰ੍ਹਾਂ ਕਰ ਲੈਣਾ, ਉਹਦੇ ਬੇਸ ਤੇ ਤੁਹਾਡਾ ਕੱਲ੍ਹ ਦਾ ਟੈਸਟ ਹੋਣਾ। ਯੈਸ ਬੱਚੇ, ਕਹਾਣੀ ਕੌਣ ਰੀਡ ਕਰੇਗਾ ਤੁਹਾਡੇ ਚੋਂ? ਹਾਂਜੀ ਬੱਚੇ ਬੋਲੋ, ਨਹੀਂ ਕਰੋਗੇ ਰੀਡਿੰਗ? ਚਲੋ ਧਿਆਨ ਨਾਲ ਸੁਣੋ ਕਹਾਣੀ। ਯੈਸ ਬੱਚੇ, ਅੰਗ ਸੰਗ ਕਹਾਣੀ, ਫਸਟ ਪੈਰਾ। ਅੱਜ ਭੋਗ ਪੈ ਗਿਆ ਰਸਮ ਨਾਲ, ਵੱਡੇ ਮੁੰਡੇ ਅਮਰੀਕ ਨੂੰ ਨਾਨਕੇ ਜ਼ਿੰਮੇਵਾਰੀ ਨਾਲ ਪੱਗ ਬਣਾ ਗਏ, ਜਿਵੇਂ ਪੱਗ ਬੰਨੀ ਜਾਂਦੀ, ਪੱਗ ਦੀ ਰਸਮ ਕੀਤੀ ਜਾਂਦੀ ਹੈ ਕਿ ਹੁਣ ਪਿਤਾ ਚਲਾ ਗਿਆ, ਹੁਣ ਸਾਰੀ ਜ਼ਿੰਮੇਵਾਰੀ ਵੱਡੇ ਪੁੱਤਰ ਤੇ ਆ ਗਈ ਹੈ। ਅਮਰੀਕ ਸਿੰਘ ਵੱਡਾ ਪੁੱਤਰ ਹੈ, ਨਾਨਕਿਆਂ ਨੇ ਉਹਨੇ ਪੱਗ ਬੰਨ ਦਿੱਤੀ ਹੈ। ਸਾਰਾ ਪਰਿਵਾਰ ਹਨੇਰੀ ਰਾਤ ਵਿੱਚ ਬਾਹਰ ਆਪੋ ਆਪਣੀਆਂ ਮੰਜੀਆਂ ਤੇ ਲਿਟਿਆ ਹੋਇਆ, ਇੱਕ ਚੁੱਪ ਹਨੇਰੇ ਵਾਤਾਵਰਨ ਤਨੀ ਹੋਈ ਹੈ, ਵਾਤਾਵਰਨ ਵਿੱਚ ਤਨੀ ਹੋਈ ਹੈ। ਉਹ ਜਾ ਚੁੱਕਾ ਸੀ ਪਰ ਅਜੇ ਵੀ ਮੁਸਕਰਾਉਂਦਾ, ਹੱਸਦਾ, ਗੁੱਸੇ ਹੁੰਦਾ, ਰੋਂਦਾ। ਕੌਣ? ਕਰਤਾਰ।
ਕਹਿੰਦਾ ਉਹ ਜਾ ਚੁੱਕਾ ਇਸ ਦੁਨੀਆ ਚੋਂ ਪਰ ਅਜੇ ਵੀ ਉਹਨਾਂ ਨੂੰ ਲੱਗਦਾ ਹੈ ਜਦੋਂ ਮੰਜੀਆਂ ਤੇ ਸੁੱਤੇ ਪਏ ਨੇ ਕਿ ਉਹ ਹੱਸਦਾ ਹੈ, ਕਦੀ ਗੁੱਸੇ ਹੁੰਦਾ, ਕਦੀ ਰੋਂਦਾ, ਕਦੀ ਮੱਝਾਂ ਚੋਂਦਾ, ਕਦੀ ਪੱਠੇ ਕੁਤਰਦਾ, ਕਦੀ ਡੰਗਰ ਖੋਲਦਾ ਬੰਨਦਾ, ਉਹਨਾਂ ਨੂੰ ਪਾਣੀ ਪਿਆਉਂਦਾ, ਇਹ ਸਾਰੇ ਕੰਮ ਕਰੀ ਵੀ ਜਾਂਦਾ ਤੇ ਤੁਰੀ ਫਿਰੀ ਵੀ ਜਾਂਦਾ, ਘੁੰਮੀ ਫਿਰੀ ਵੀ ਜਾਂਦਾ। ਇਹ ਸਭ ਕੁਛ ਉਹਨਾਂ ਦੀ ਕਲਪਨਾ ਵਿੱਚ ਆ ਰਿਹਾ, ਉਹਨਾਂ ਦੀ ਸੋਚ ਵਿੱਚ ਆ ਰਿਹਾ। ਕਿਹਦੇ ਬਾਰੇ? ਕਰਤਾਰ ਸਿੰਘ ਸਰਾਭੇ, ਸੋਰੀ ਕਰਤਾਰ ਸਿੰਘ ਦੇ ਬਾਰੇ, ਜਿਹੜਾ ਕਿ ਉਹਨਾਂ ਦਾ ਮੁਖੀ ਹੋਇਆ। ਇੱਕ ਅੰਦਰ ਫਿਲਮ ਜੀ ਚੱਲਦੀ ਪਈ ਉਹਨਾਂ ਦੇ ਅੰਦਰ, ਪਰ ਮੂੰਹ ਤੇ ਚੁੱਪ ਛਾਈ ਹੋਈ ਹੈ, ਚੁੱਪ ਬੁੱਲਾਂ ਨਾਲ ਕੀਤੀਆਂ ਗੱਲਾਂ ਦੁਹਰਾ ਰਹੇ ਨੇ। ਉਹਨਾਂ ਨੂੰ ਲੱਗਦਾ ਜਿਵੇਂ ਉਹ ਗਿਆ ਨਹੀਂ, ਉਹਨਾਂ ਦੇ ਅੰਗ ਸੰਗ ਹੀ ਹੈ ਜੋ ਕਹਾਣੀ ਦਾ ਟਾਈਟਲ ਉੱਭਰ ਕੇ ਪਹਿਲੇ ਪਹਿਰੇ 'ਚ ਹੀ ਆ ਗਿਆ। ਪਹਿਲੇ ਪਹਿਰੇ ਵਿੱਚ ਕਹਾਣੀ ਦਾ ਟਾਈਟਲ ਨਿਕਲ ਆਇਆ ਕਿ ਜਿਹੜਾ ਕਰਤਾਰ ਹੈ ਉਹ ਇਸ ਦੁਨੀਆਂ ਤੋਂ ਚਲਾ ਗਿਆ ਹੈ। ਉਸਦੇ ਵੱਡੇ ਪੁੱਤਰ ਅਮਰੀਕ ਨੂੰ ਨਾਨਕਿਆਂ ਨੇ ਪੱਗ ਬੰਨ ਦਿੱਤੀ ਹੈ ਕਿ ਸਾਰੀ ਜ਼ਿੰਮੇਵਾਰੀ ਹੌਲੀ ਸੋਲੀ ਨਹੀਂ, ਜ਼ਿੰਮੇਵਾਰੀ ਹੁਣ ਅਮਰੀਕ 'ਤੇ ਆ ਗਈ ਹੈ। ਅਤੇ ਸਾਰਾ ਪਰਿਵਾਰ ਜਿਹੜਾ ਕਿ ਉਦਾਸਿਆ ਹੋਇਆ, ਘਰ ਦਾ ਜੀ ਗਿਆ, ਭਾਵੇਂ ਜਿੰਨੀਆਂ ਮਾੜੀਆਂ ਆਦਤਾਂ ਦਾ ਸ਼ਿਕਾਰ ਸੀ, ਪਰ ਹੈ ਤਾਂ ਘਰ ਦਾ ਸਾਡਾ ਮੁਖੀ ਸੀ ਨਾ, ਉਹ ਗਿਆ। ਉਹਨੂੰ ਯਾਦ ਕਰਦੇ ਆ ਕਿ ਅਜੇ ਵੀ ਉਹ ਸਾਡੇ ਅੰਗ ਸੰਗ ਹੈ। ਫਿਰ ਉਹਨੂੰ ਯਾਦ ਆਉਂਦਾ ਹੈ ਕਿ ਉਹਨਾਂ ਦੇ ਕੋਲ ਪਰੇ ਉਹ ਡੰਗਰ ਕੋਲ ਸੁੱਤਾ ਪਿਆ ਸ਼ਰਾਬ ਵਿੱਚ ਗੁੱਟ, ਕਹਿੰਦਾ ਅਜੇ ਵੀ ਨਜ਼ਰ ਆਉਂਦਾ ਕਿ ਸ਼ਰਾਬ ਵਿੱਚ ਗੁੜੁੱਚ ਹੋਇਆ ਰਹਿੰਦਾ। ਅਮਰੀਕ ਜੋ ਕਿ ਸਰਕਾਰੀ ਮੁਲਾਜ਼ਮ ਸੀ, ਹੁਣ ਸਟਾਰਟ ਕਰੀਏ ਕਹਾਣੀ। ਅਮਰੀਕ ਕੀ ਹੈ? ਸਰਕਾਰੀ ਮੁਲਾਜ਼ਮ, ਸਰਕਾਰੀ ਨੌਕਰੀ ਕਰਦਾ ਹੈ। ਮਨਮਾ ਕੁਸ਼ਲ ਅਮਰੀਕ ਜੋ ਕਿ ਵੱਡਾ ਪੁੱਤਰ ਹੈ, ਸਰਕਾਰੀ ਮੁਲਾਜ਼ਮ ਹੈ, ਲੇਟਿਆ ਹੋਇਆ ਪਿਛਲੇ ਦਿਨਾਂ ਬਾਰੇ ਸੋਚ ਰਿਹਾ। ਹੁਣ ਫਲੈਸ਼ਬੈਕ ਜਾਂਦੀ ਹੈ, ਪਿਛਲਾ ਜੀਵਨ ਬਾਰੇ ਸੋਚ ਰਿਹਾ ਕਿ ਕਿੱਦਾਂ ਮੇਰੇ ਪਿਤਾ ਨੇ ਜੀਵਨ ਬਿਤਾਇਆ, ਕਿੱਦਾਂ ਮੇਰੀ ਮਾਂ ਨੇ ਦੁੱਖ ਸਹੇ ਨੇ, ਕਿੱਦਾਂ ਮੇਰੇ ਪਿਤਾ ਨੇ ਦਾਦਾ ਜੀ ਦੀ ਕਮਾਈ ਤੇ ਐਸ਼ ਕੀਤੀ ਹੈ। ਕੀ ਸੋਚ ਰਿਹਾ ਜਿਹੜੇ ਦਿਨ ਉਸਦੇ ਪਿਤਾ ਕਰਤਾਰ ਸਿੰਘ ਦੀ ਮੌਤ ਤੋਂ ਪਿੱਛੋਂ ਇੱਕ ਕਾਲੇ ਪਰਛਾਵੇਂ ਵਾਂਗ ਉਸਦੇ ਨਾਲ ਤੁਰੇ ਸਨ। ਇਹਨਾਂ ਦਿਨਾਂ ਵਿੱਚ ਉਹ ਆਪਣੀ ਉਮਰ ਨਾਲੋਂ ਆਪਣੇ ਆਪ ਨੂੰ ਵੱਡਾ ਮਹਿਸੂਸ ਕਰਨ ਲੱਗ ਗਿਆ। ਕਿਉਂ ਵੱਡਾ ਮਹਿਸੂਸ ਕਰਨ ਲੱਗ ਗਿਆ? ਕਿਉਂਕਿ ਪਿਤਾ ਚੱਲ ਵਸਿਆ, ਉਹਦੇ ਤੇ ਸਾਰੀ ਜ਼ਿੰਮੇਵਾਰੀ ਆ ਗਈ, ਜਦਕਿ ਅਜੇ ਉਹਦੀ ਜ਼ਿੰਮੇਵਾਰੀ ਉਠਾਉਣ ਦੀ ਉਮਰ ਨਹੀਂ ਹੈ। ਕਹਿੰਦਾ ਉਮਰ ਵਿੱਚ ਇੰਨਾ ਵੱਡਾ ਨਹੀਂ ਹੋਇਆ ਕਿ ਉਹਨੂੰ, ਪਰ ਹਾਲਾਤਾਂ ਨੇ ਵੱਡੇ ਬਣਾਤਾ, ਹਾਲਾਤਾਂ ਨੇ ਵੱਡੇ ਬਣਾਤਾ ਉਸਨੂੰ। ਜਿਵੇਂ ਕੂਲੇ ਵਿਹੜਕੇ ਨੂੰ, ਕੂਲਾ ਵਿਹੜਕਾ ਕੌਣ ਹੁੰਦਾ? ਵੱਛਾ, ਕੂਲਾ ਨਰਮ, ਕੱਚੀ ਉਮਰ ਵਾਲਾ, ਜਿਹਦੀ ਉਮਰ ਨਹੀਂ ਅਜੇ ਭਾਰ ਉਠਾਉਣ ਦੀ। ਕਹਿੰਦਾ ਉਹਦੇ ਨਾਲ ਉਹਨੂੰ ਤੁਲਨਾਇਆ ਗਿਆ, ਕੂਲੇ ਨਰਮ। ਜਿਵੇਂ ਤੁਸੀਂ ਬੱਚੇ ਹੋ, ਜਿਹੜੇ ਬੱਚੇ ਬਚਪਨ ਵਿੱਚ ਹੋਣ, ਜਵਾਨੀ ਵਿੱਚ ਹੋਣ, ਉਹਨਾਂ ਦੀ ਕੋਈ ਲੋੜ ਉਮਰ ਥੋੜ੍ਹੀ ਹੁੰਦੀ ਜ਼ਿੰਮੇਵਾਰੀਆਂ ਨਿਭਾਉਣ ਦੀ, ਅਤੇ ਉਹਦੇ 'ਤੇ ਹਲੀ ਜੋਂ ਦਿੱਤਾ ਹੋਵੇ। ਹਲੀ ਜੋਂ ਦੇ ਨਾਮ ਜੋਤਣਾ। ਕਹਿੰਦਾ ਜਿਵੇਂ ਇੱਕ ਕੂਲਾ ਵੱਛਾ ਹੁੰਦਾ ਨਾ ਵਿਹੜਕਾ, ਉਹਨੂੰ ਜੋਤਣ ਦੇ ਲਈ ਲਾਤਾ ਕਿ ਹਲ ਉਹਦੇ 'ਤੇ ਬੰਨ ਦਿੱਤੇ ਅਤੇ ਉਹਨੇ ਖੇਤਾਂ ਨੂੰ ਜੋਤਣਾ। ਕਹਿੰਦੇ ਇਸ ਤਰ੍ਹਾਂ ਲੱਗਦਾ ਸੀ ਕਿ ਅਮਰੀਕ ਸਿੰਘ ਵਿਚਾਰਾ ਅਜੇ ਕੱਚੀ ਉਮਰੀ ਹੈ, ਉੱਥੇ ਇੰਨਾ ਜ਼ਿੰਮੇਵਾਰੀਆਂ ਦਾ ਭਾਰ ਪੈ ਗਿਆ। ਉਸਨੂੰ ਤਾਂ ਅਜੇ ਉਸਦਾ ਚੇਤਾ ਵੀ ਨਹੀਂ ਸੀ, ਉਸਨੂੰ ਤਾਂ ਛੋਟਾ ਮਹਿੰਦਰ ਲੈਣ ਗਿਆ। ਹੁਣ ਦੱਸਦਾ ਕਿ ਕਿਵੇਂ ਮੈਨੂੰ ਪਤਾ ਚੱਲਿਆ ਕਿ ਪਿਤਾ ਚੱਲ ਵਸਿਆ ਛੋਟਾ, ਕਿਉਂਕਿ ਉਹ ਸਰਕਾਰੀ ਮੁਲਾਜ਼ਮ ਹੈ, ਜਿੱਥੇ ਸਰਕਾਰੀ ਮੁਲਾਜ਼ਮ ਉੱਥੇ ਰਹਿ ਰਿਹਾ ਨੌਕਰੀ ਦੇ ਦੌਰਾਨ। ਉਹਨੂੰ ਛੋਟਾ ਭਰਾ ਲੈਣ ਗਿਆ, ਉਸ ਤੋਂ ਹੀ ਪਤਾ ਲੱਗਿਆ ਕਿ ਕਰਤਾਰ ਸਿੰਘ ਨੇ ਖਬਰੇ ਰਾਤੀ ਬਹੁਤ ਨਸ਼ਾ ਪੀ ਲਿਆ। ਇਹ ਸਾਰਾ ਬੈਕਗਰਾਊਂਡ ਚੱਲ ਰਹੀ ਹੈ ਹੁਣ ਸਾਰੀ ਕਹਾਣੀ 'ਚ। ਅਤੇ ਖਬਰੇ ਵਾਹ ਵੱਜ ਗਈ, ਉਹਨੂੰ ਕਿਹੜੀ ਵਾਹ ਵੱਜ ਗਈ? ਕਿਹੜੀ ਵਾਹ ਵੱਜ ਗਈ ਮੀਨਸ ਕਿਹੜੇ ਪਾਸੇ ਤੁਰ ਪਿਆ? ਸਵੇਰੇ ਜਦੋਂ ਚਾਹ ਬਣਾ ਕੇ ਡੰਗਰਾਂ ਕੋਲ ਸੁੱਤੇ ਨੂੰ ਅਮਰੀਕ ਦੀ ਮਾਂ ਜਗੀਰ ਕੌਰ ਜਗਾਉਣ ਗਈ, ਹੁਣ ਉਹ ਦੱਸਦਾ ਕਿ ਅਮਰੀਕ ਦੀ ਮਾਂ, ਇਹਦੀ ਪਤਨੀ, ਕਰਤਾਰ ਦੀ ਪਤਨੀ, ਕਰਤਾਰ ਸਿੰਘ ਦੀ ਪਤਨੀ ਕੌਣ ਹੈ? ਜਗੀਰ ਕੌਰ ਜਗਾਉਣ ਗਈ ਹੈ। ਸਵੇਰੇ ਪਤਾ ਚੱਲਿਆ ਨਾ ਕਿ ਉਹ ਉੱਠਿਆ ਨਹੀਂ ਹੈ, ਜਗਾਉਣ ਗਈ ਤਾਂ ਬੇਹੋਸ਼ ਪਿਆ ਸੀ, ਸਾਹ ਕਰੜ ਕਰੜ ਕਰਕੇ ਆ ਰਿਹਾ ਸੀ, ਸਾਹ ਆ ਰਿਹਾ ਸੀ। ਉਸੇ ਵੇਲੇ ਪਿੰਡ ਦੇ ਡਾਕਟਰ ਨੂੰ ਸੱਦਿਆ, ਡਾਕਟਰ ਨੇ ਜਵਾਬ ਦੇਣ ਤੇ ਟੈਕਸੀ ਕਰਕੇ ਉਹ ਸ਼ਹਿਰ ਦੇ ਹਸਪਤਾਲ ਲੈ ਗਏ, ਕਿਉਂਕਿ ਪਿੰਡਾਂ ਵਿੱਚ ਤਾਂ ਛੋਟੀ ਮੋਟੀ ਡਿਸਪੈਂਸਰੀ ਹੁੰਦੀ ਹੈ, ਇੰਨੀਆਂ ਮੈਡੀਕਲ ਸਹੂਲਤਾਂ ਹੁੰਦੀਆਂ ਨਹੀਂ। ਅਤੇ ਦੂਜੇ ਦਿਨ ਮਹਿੰਦਰ, ਅਮਰੀਕ ਅਤੇ ਜਗੀਰ ਕੌਰ ਤਿੰਨੇ ਹੀ ਉਸਦੀ ਲਾਸ਼ ਦੇ ਕੋਲ, ਲਾਸ਼ ਨੂੰ ਲੈ ਆਏ ਕੁਸਮੁਸੇ ਵਿੱਚ। ਮੀਨਸ ਕੁਸਮੁਸੇ ਵਿੱਚ ਸੂਰਜ ਛਿਪਦਾ ਪਿਆ, ਥੋੜ੍ਹਾ ਥੋੜ੍ਹਾ ਹਨੇਰਾ, ਥੋੜ੍ਹਾ ਥੋੜ੍ਹਾ ਚਾਨਣ ਹੈ। ਪਿੰਡ ਲੈ ਆਏ ਵੱਡੀ ਕੁੜੀ, ਵੱਡੀ ਕੁੜੀ ਦਾ ਨਾਮ ਕੀ ਹੈ ਕਰਤਾਰ ਦੀ? ਵੱਡੀ ਕੁੜੀ ਬੰਸੋ, ਵੈਸੇ ਤਿੰਨ ਕੁੜੀਆਂ ਨੇ, ਬੰਸੋ ਦੋ ਕੁੜੀਆਂ ਦੇ ਆਪਣੇ ਹੱਥੀਂ ਵਿਆਹ ਕਰਕੇ ਗਿਆ, ਭਾਵੇਂ ਮਾੜੀਆਂ ਆਦਤਾਂ ਦਾ ਸ਼ਿਕਾਰ ਸੀ ਪਰ ਦੋ ਕੁੜੀਆਂ ਦਾ ਵਿਆਹ ਕਰ ਗਿਆ, ਹੱਥ ਪੀਲੇ ਕਰ ਗਿਆ। ਇੱਕ ਕੁੜੀ ਅਜੇ ਵੀ ਕੁਆਰੀ ਹੈ।
ਬੰਸੋ ਜੋ ਪਿਓ ਦੀ ਬਿਮਾਰੀ ਸੁਣ ਕੇ ਸਹੁਰੇ ਉਹ ਭੱਜੀ ਆਈ ਹੈ ਆ ਗਈ ਹੈ ਪਿਤਾ ਦੀ ਲਾਸ਼ ਸੁਣ ਕੇ ਚਿੱਕਾਂ ਮਾਰਦੀ ਹੋਈ ਪਿਓ ਦੀ ਲਾਸ਼ ਤੇ ਆ ਡਿੱਗੀ ਸਾਰਾ ਸਾਰਾ ਪਰਿਵਾਰ ਧਾਹਾਂ ਮਾਰ ਰਿਹਾ ਸੀ ਲੋਕ ਜੁੜ ਗਏ ਸਾਰੇ ਲੋਕ ਇਕੱਠੇ ਆਉਣੇ ਸ਼ੁਰੂ ਹੋ ਗਏ ਕਿ ਇਹਨਾਂ ਦੇ ਘਰ ਤਾਂ ਕੁਛ ਵਾਪਰ ਗਿਆ ਉਮਰ ਵੀ ਕੁਛ ਨਹੀਂ ਹੈ 45 ਸਾਲ ਦੀ ਉਮਰ ਹੈ ਸਾਰੀ ਬਰਾਦਰੀ ਇਕੱਠੀ ਹੋ ਗਈ ਹੈ ਸਾਰੀ ਰਾਤ ਰੋਂਦਿਆਂ ਗੁਜ਼ਰ ਗਈ ਕਿਉਂਕਿ ਰਾਤ ਜੇ ਹੋਈ ਸੀ ਤਾਂ ਉਹਦੀ ਡੈਥ ਹੋ ਗਈ ਹੈ ਸਵੇਰ ਨੂੰ ਦੂਜੀ ਕੁੜੀ ਵੀ ਸਹੁਰਿਆਂ ਤੋਂ ਆ ਗਈ ਦੋ ਕੁੜੀਆਂ ਵਿਆਹੀਆਂ ਹੋਈਆਂ ਹੋਰ ਰਿਸ਼ਤੇਦਾਰ ਵੀ ਆ ਗਏ ਫਿਰ ਕਰਤਾਰ ਸਿੰਘ ਦਾ ਸੰਸਕਾਰ ਕਰ ਦਿੱਤਾ ਜੋ ਕੀਤਾ ਜਾਂਦਾ ਕਿਉਂਕਿ ਡੈਡ ਬੋਡੀ ਘਰ ਤਾਂ ਬਹੁਤੀ ਦੇਰ ਰੱਖੀ ਨਹੀਂ ਜਾਂਦੀ ਠੀਕ ਹੈ ਜੋ ਸਮਾਜ ਦੀਆਂ ਰਸਮਾਂ ਅਨੁਸਾਰ ਹੁੰਦਾ ਅਮਰੀਕ ਸਿਆਂ ਫਿਕਰ ਨਾ ਕਰ ਇਹ ਹੁਣ ਜਦੋਂ ਬਰਾਦਰੀ ਦੇ ਲੋਕ ਆਏ ਹੋਏ ਨੇ ਉਹਨੂੰ ਕਹਿੰਦੇ ਨੇ ਹੌਸਲਾ ਦਿੰਦੇ ਨੇ ਦੇਖੋ ਨਾ ਜਦੋਂ ਘਰ ਦਾ ਕੋਈ ਮੁਖੀ ਚੱਲ ਜਾਏ ਤਾਂ ਬਰਾਦਰੀ ਵਾਲੇ ਰਿਸ਼ਤੇਦਾਰ ਸਾਰੇ ਮਿਲ ਕੇ ਬੱਚਿਆਂ ਨੂੰ ਹੌਸਲਾ ਦਿੰਦੇ ਹੁਣ ਘਬਰਾਓ ਨਾ ਜੋ ਰੱਬ ਦੀ ਰਜ਼ਾ ਸੀ ਹੋ ਗਿਆ ਇਹ ਉਹਦੀਆਂ ਉਹਨੂੰ ਆਦਤਾਂ ਹੀ ਲੈ ਕੇ ਚਲੇ ਗਈਆਂ ਇੱਦਾਂ ਹੀ ਵਰਡਿੰਗ ਬੋਲਦੇ ਆ ਨਾ ਸ਼ਬਦਾਵਲੀ ਕਿ ਹੌਸਲਾ ਕਿਵੇਂ ਦੇਣਾ ਬੱਚਿਆਂ ਨੂੰ ਜੋ ਆਇਆ ਸੋ ਚੱਲ ਸੀ ਇਹ ਬੋਲਦੇ ਆ ਨਾ ਜਿਹੜੇ ਪਰਿਵਾਰ ਦੇ ਵਿੱਚ ਆਏ ਹੋਏ ਨੇ ਸਭ ਕੋ ਆਈ ਵਾਰੀ ਹੈ ਮਹਾਰਾਜ ਚ ਲਿਖਿਆ ਹੋਇਆ ਗੁਰਬਾਣੀ ਚ ਲਿਖਿਆ ਕਿ ਜਿਹੜਾ ਆਇਆ ਉਹਨੇ ਜਾਣਾ ਜਗ ਚੱਲਣੀ ਸਰਾਹ ਹੈ ਜਗ ਚੱਲਣੀ ਸਰਾਹ ਮੀਨਸ ਇਹ ਤਾਂ ਮੁਸਾਫਰ ਖਾਨਾ ਹੈ ਇਹ ਦੁਨੀਆ ਕੀ ਹੈ ਮੁਸਾਫਰ ਖਾਨਾ ਹੈ ਜਿਹੜਾ ਇੱਥੇ ਆਇਆ ਉਹਨੇ ਜਾਣਾ ਇਹ ਕਿਹਨੂੰ ਹੌਸਲਾ ਦਿੱਤਾ ਜਾ ਰਿਹਾ ਹੈ ਅਮਰੀਕ ਨੂੰ ਜੋ ਕਿ ਵੱਡਾ ਪੁੱਤਰ ਹੈ ਉੱਥੇ ਸਾਰੀ ਜ਼ਿੰਮੇਵਾਰੀ ਛੋਟੀ ਉਮਰ ਚ ਹੀ ਆ ਗਈ ਹੈ ਕਿਉਂਕਿ ਪਿਤਾ 45 ਈਅਰ ਦੀ ਏਜ ਵਿੱਚ ਚਲਾ ਗਿਆ ਕਾਰਨ ਕੋਈ ਵੀ ਬਣਿਆ ਕਾਰਨ ਕੀ ਬਣਿਆ ਜਿਹੜਾ ਉਹ ਨਸ਼ੇ ਕਰਦਾ ਸੀ ਉਸਨੂੰ ਲੈ ਬੈਠੇ ਉਹਦੇ ਵੈਲ ਮੀਨਸ ਉਸ ਦੀਆਂ ਮਾੜੀਆਂ ਆਦਤਾਂ ਉਹਦੇ ਨਸ਼ੇ ਜਿਹੜੇ ਉਹ ਕਰਦਾ ਸੀ ਭੈੜੀਆਂ ਆਦਤਾਂ ਉਹਨੂੰ ਲੈ ਬੈਠੀਆਂ ਨਹੀਂ ਤਾਂ ਸਾਡੇ ਤਾਂ ਹੱਥਾਂ ਚ ਜੰਮਿਆ ਸੀ ਇਹ ਕੌਣ ਕਹਿੰਦਾ ਪਿਆ ਪਿੰਡ ਦੇ ਬਜ਼ੁਰਗ ਪਤਾ ਲੱਗ ਜਾਂਦਾ ਨਾ ਕਿ ਪਿੰਡ ਦੇ ਬਜ਼ੁਰਗ ਕਹਿੰਦੇ ਸਾਡੇ ਤਾਂ ਹੱਥਾਂ ਚ ਭਲਿਆ ਉਹ ਕੌਣ ਕਰਤਾਰ ਮਰਿਆਂ ਨਾਲ ਮਰਿਆ ਨਹੀਂ ਜਾਂਦਾ ਹੀਰਿਆ ਕਿਹਨੂੰ ਕਿਹਾ ਅਮਰੀਕ ਨੂੰ ਕਹਿੰਦਾ ਕੋਈ ਮਰ ਸਕਦਾ ਰੋ ਲਓ ਖੱਪ ਲਓ ਠੀਕ ਹੈ ਆਪਣੀ ਹਾਲਤ ਵੀ ਮਾੜੀ ਕਰ ਲਓ ਪਰ ਕੋਈ ਅੱਜ ਤੱਕ ਮਰ ਸਕਿਆ ਕਿਸੇ ਨਾਲ ਫਿਰ ਵੀ ਜੀਣਾ ਪੈਂਦਾ ਹੈ ਦੁਖੀ ਹੋ ਕੇ ਜੀ ਲਓ ਰੱਬ ਦੀ ਰਜ਼ਾ ਮੰਨ ਕੇ ਜੀ ਲਓ ਜੀਣਾ ਤਾਂ ਪੈਣਾ ਹੀ ਹੈ ਟੱਬਰ ਦਾ ਭਾਰ ਸਿਰ ਹੈ ਮਰਦ ਬਣ ਕੇ ਜ਼ਿੰਮੇਵਾਰੀ ਸੰਭਾਲ ਬਈ ਇਹ ਕੌਣ ਕਹਿ ਰਿਹਾ ਪਿੰਡ ਦੇ ਬਜ਼ੁਰਗ ਉਹਨੂੰ ਹੌਸਲਾ ਦਿੰਦੇ ਕਹਿ ਰਿਹਾ ਸਾਰੇ ਟੱਬਰ ਦਾ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਤੇਰੇ ਤੇ ਹੈ ਮਰਦ ਬਣ ਦਲੇਰ ਬਣ ਹੌਸਲਾ ਰੱਖ ਤੂੰ ਬਹੁਤ ਕਾਰਜ ਰਾਸ ਕਰਨੇ ਆ ਹੁਣ ਇਸ ਜ਼ਿੰਮੇਵਾਰੀ ਤੇ ਫਰਜ਼ ਦੇ ਅਹਿਸਾਸ ਨੇ ਉਸਨੂੰ ਇੱਕ ਤਰ੍ਹਾਂ ਵੱਲ ਪਾ ਲਿਆ ਘੇਰ ਪਾ ਲਿਆ ਨਾ ਘੇਰ ਲਿਆ ਨਾਗ ਵਾਂਗ ਜਿਵੇਂ ਨਾਗ ਕਿਸੇ ਨੂੰ ਵੱਲ ਪਾ ਲੈਂਦਾ ਨਾ ਸੱਪ ਇਸ ਨਾਗ ਦਾ ਪਹਿਲਾ ਡੰਗ ਉਸਨੂੰ ਉਦੋਂ ਵੱਜਾ ਹੁਣ ਪਹਿਲਾ ਡੰਗ ਕੀ ਵੱਜਿਆ ਇਹਦਾ ਭਾਵ ਕੀ ਹੈ ਪਹਿਲਾਂ ਪਤਾ ਕੀ ਲੱਗਿਆ ਕਿ ਉਹਦੇ ਪਿਤਾ ਨੇ ਕੀ ਕਰਕੇ ਗਿਆ ਜਾਂ ਤਾਂ ਹੋਇਆ ਨਾ ਕਿ ਪਿਤਾ ਬਹੁਤ ਕੁਛ ਬੱਚਿਆਂ ਲਈ ਕਰਕੇ ਗਿਆ ਤਾਂ ਪਿਤਾ ਬੱਚਿਆਂ ਨੂੰ ਜ਼ਿੰਮੇਵਾਰੀ ਨਿਭਾਉਣੀ ਕੋਈ ਔਖੀ ਨਹੀਂ ਲੱਗਦੀ ਕਿ ਪਿਤਾ ਨੇ ਸਾਡੇ ਲਈ ਬੜੀ ਜ਼ਮੀਨ ਜਾਇਦਾਦ ਬਣਾਈ ਹੈ ਬੜਾ ਪੈਸਾ ਜੋੜਿਆ ਸਾਰੇ ਬੱਚਿਆਂ ਨੂੰ ਕੰਮ ਸੈੱਟ ਕਰਕੇ ਦਿੱਤੇ ਹੋਏ ਨੇ ਫਿਰ ਕੀ ਹੈ ਕੋਈ ਗੱਲ ਨਹੀਂ ਹੁਣ ਰੱਬ ਦੀ ਰਸਾ ਚਲਾ ਗਿਆ ਇੱਥੇ ਤਾਂ ਪਹਿਲਾਂ ਡੰਗ ਕੀ ਵੱਜਿਆ ਸੁਸਾਇਟੀ ਦਾ ਇੰਸਪੈਕਟਰ ਕਰਤਾਰ ਸਿੰਘ ਦੀ ਮੌਤ ਤੋਂ 8ਵੇਂ ਦਿਨ 8 ਦਿਨ ਹੀ ਹੋਏ ਹੈ ਨੋਟ ਕਰੋ 8ਵੇਂ ਦਿਨ ਵਨ ਮਾਰ ਕੁਸ਼ਚਨ 8ਵੇਂ ਦਿਨ ਪਿੰਡ ਦੀ ਸੁਸਾਇਟੀ ਦੇ ਇੰਸਪੈਕਟਰ ਨੇ ਕਿਹੜਾ ਡੰਗ ਮਾਰਿਆ ਇਹ ਕੁਸ਼ਚਨ ਪੈਰਾ ਵਾਈਜ ਨਿਕਲਨੇ ਹਨ ਪਹਿਲੇ ਪੈਰੇ ਦੇ ਅਕੋਰਡਿੰਗ ਕਰਤਾਰ ਸਿੰਘ ਦੀ ਮੌਤ ਕਿਵੇਂ ਹੋਈ ਆ ਠੀਕ ਹੈ ਕਿਸਨੇ ਆ ਕੇ ਦੱਸਿਆ ਅਮਰੀਕ ਨੂੰ ਕੌਣ ਲੈਣ ਗਿਆ ਬਹੁਤ ਸਾਰੇ ਕੁਸ਼ਚਨ ਬਣਨੇ ਹਨ ਠੀਕ ਹੈ ਹੁਣ ਸੈਕਿੰਡ ਜਿਹੜਾ ਪੇਜ ਕਰ ਰਿਹਾ ਉਹਦੇ ਚ ਕੀ ਆ ਪਹਿਲਾਂ ਡੰਗ ਕੀ ਵਜਿਆ ਸੁਸਾਇਟੀ ਦਾ ਇੰਸਪੈਕਟਰ ਕਰਤਾਰ ਸਿੰਘ ਦੀ ਮੌਤ ਤੋਂ 8ਵੇਂ ਦਿਨ ਹੀ ਦੱਸਦਾ ਕਿ ਆਪਣੇ ਅਮਲੇ ਸਮੇਤ ਉਹ ਜੀਪ ਤੇ ਆਇਆ ਅਮਲੇ ਮੀਨਸ ਆਪਣੇ ਪੂਰੀ ਟੀਮ ਸਮੇਤ ਔਰ ਨਾਲ ਹਥਿਆਰ ਵੀ ਲਏ ਹੋਏ ਨੇ ਜੋ ਵੀ ਪੁਲਿਸ ਇੰਸਪੈਕਟਰ ਦੇ ਕੋਲ ਹਥਿਆਰ ਸੁਸਾਇਟੀ ਦਾ ਜਿਹੜਾ ਇੰਸਪੈਕਟਰ ਹੈ ਚੌਂਕੀ ਹੈ ਜਿਹੜੀ ਇਲਾਕੇ ਦੀ ਉਹ ਕੀ ਕਹਿ ਕੇ ਆ ਕੇ ਕਹਿੰਦਾ ਉਸਦੇ ਪਿਓ ਦੀ ਮੌਤ ਦਾ ਅਫਸੋਸ ਵੀ ਕਰਦਾ ਅਮਰੀਕ ਸਿੰਘ ਕੋਲ ਨਾਲ ਹੀ ਕੀ ਕਹਿੰਦਾ ਪਿੱਛੋਂ ਰਜਿਸਟਰ ਫਰੋਲਦਾ ਹੋਇਆ ਨਾਲ ਰਜਿਸਟਰ ਲੈ ਕੇ ਆਇਆ 1650 ਰੁਪਏ ਖਾਦ ਦੇ ਕਰਜ਼ੇ ਵਜੋਂ ਉਸਦੇ ਪਿਤਾ ਨੇ ਦੇਣੇ ਹੈ ਕਿੰਨੇ 1650 ਰੁਪਏ ਕਰਜ਼ਾਈ ਹੋਇਆ ਕਾਹਦਾ ਖਾਦ ਦਾ ਕਰਜ਼ਾ ਹੈ ਕਿਉਂਕਿ ਕਿਸਾਨ ਹੈ ਜਿਹੜੀ ਖਾਦ ਲਈ ਸੀ ਉਹਦੇ ਉਹਨੇ ਪੈਸੇ ਨਹੀਂ ਦਿੱਤੇ ਇਹ ਉਸ ਸਮੇਂ ਦੀ ਗੱਲ ਹੈ
प्यो दे नां ते दस्या उन्हें ये पैसे उन्होंने मरण पिछों कानून साहब तुहानू यकमुश्त यकमुश्त मीन उस वेले इकट्ठिया ही यकमुश्त उर्दू फारसी का शब्द है यकमुश्त इकट्ठिया ही जमे जमा कराने पैने हैं। अमरीक नूं अगो कुछ ओढ़े नहीं सुझे ही नहीं ओढ़िया नहीं मीन सुझे ही नहीं क्या मेरे पिता की पहली करतूत पहला डंग ये वजह जदों इंस्पैक्टर ने आके अठवें दिन ही कह दिता कि 1650 रुपए कर्जा खाद का चढ़िया है तो वह देने पैने हैं कुछ मोहलत कुछ रियायत मंगन से उन्हें क्या कुछ समा तो दो अजे हालात की बने अजे तो अजे ताजा ताजा तो मेरा प्यो गया मैंने कुछ समा दो तो उन्हें उदा सरकारी मुलाजम होने का लिहाज करते हुए उन्हें क्या चलो तू दो किश्तों में पैसे चुकाने हैं किनिया किश्त बनाती दो किश्त नोट करो बेटे वन मार्क क्वेश्चन कि कादे पैसे पुलिस इंस्पैक्टर सॉरी सोसाइटी के इंस्पैक्टर ने की दसिया केड़ा डंग मारिया ते उहदियां किश्तां क्यों बना दित्तियां वह भी रियायत क्यों कीती एक मुलाजम होने के नाते कि तू मेरा भरा है तो तू मुलाजम है सरकारी मुलाजम कि तेरे ते रियायत की जा सकती है कि जे तू इस वेले नहीं दे सकता इकट्ठे। नैक्सट छोटा महिंदर कोई साऊ नहीं सी हुण छोटे भरा की गल करिए छोटे भरा की गल करिए वह कोई बहुता साऊ नहीं सी हुण अमरीक तो बहुत साऊ भी है शरीफ भी है ईमानदारी भी है ईमानदारी भी उहदे पल्ले है और जिम्मेवारियां का भी अहसास है उहनूं पर उहनूं अपने पिता दीआं ना गल्लां जचदीआं नहीं सन जदों जिउंदा सी उदों ही नहीं सी जचदीआं जदों अपनी माँ नूं दुख भोगदे देखदा सी घर विच बच्चे हुंदे आ ना माँ नाल क्यों अटैच हो जांदे आ कई वारी पिता अच्छा ना निकले ते कई वारी बच्चे पिता नाल अटैच हुंदे पिता माता नाल बच्चे अटैच उदों हुंदे आ जदों पिता माता वल्लों उहनां नूं चंगे संस्कार मिलदे होण हुण एक पिता शराबी है ऐबी है ढाणियां विच फिरदा है उस पिता दे नाल किन्ना कु बच्चियां दा लगाव होएगा पर फिर भी कई वारी पिता तो पिता ही है ना बच्चों का फिर भी लगाव होंगे जो पिता नूं कोई दुख तकलीफ आ जाए माता नूं कोई दुख तकलीफ आ जाए बच्चों तो भी बर्दाश्त नहीं होंगे कि साडा तां घर रुल जाणा इस तरह जे बच्चों कोई दुख तकलीफ आ जाए तो माता पिता तो सहन नहीं होंगी कि उन्होंने तो पूंजी से सरमाया तो बच्चे ही ने पर जे सोच के देखिए करतार सिंह ने अपने पिता को कितना दुख दिता जिहड़ा कि सिंगापुर गया मेहनत की कमाई करन उत्थों पैसे भेजी जा रहे उड़ाई जा रहे। यस हुण छोटा महिंदर कोई बहुता साऊ नहीं निकलिया बहुता चंगा नहीं निकलिया उसका वाही वल कोई ध्यान ही नहीं सी किहदा भरा है छोटा अमरीक का किहदा पुत्तर है करतार का कौन महिंदर डंगर धुप्पे सड़दे रहिंदे सी हजारी टूंडे दे कोठे ते नोट कर लियो टूंडे दे कोठे ते उड़दे कबूतरां नूं असमान ते नजरां गड्डी देखता रहिंदा उहदा काम की सी हुण तुसीं देखो जिहड़ा महिंदर है उहदे ते लगदा जिवें पिता दा वी थोड़ा जिहा ना ਉਹ ਗੱਲਾਂ ਆ ਗਈਆਂ ਪਰ ਉਹ ਉਨੀਆਂ ਮਾੜਾ ਨਹੀਂ ਹੈ ਉਹ ਇੰਨਾ ਢਾਣੀਆਂ 'ਚ ਨਹੀਂ ਇੰਨਾ ਫਿਰਦਾ ਉਹ ਇੰਨਾ ਐਬੀ ਸ਼ਰਾਬੀ ਨਹੀਂ ਹੈ ਉਹ ਕੀ ਕਰਦਾ ਸਾਰਾ ਦਿਨ ਵਿਹਲਾ ਫਿਰਦਾ ਉਹਦਾ ਵਾਹੀ ਵੱਲ ਧਿਆਨ ਹੀ ਨਹੀਂ ਹੈ ਤੇ ਅਮਰੀਕ ਹੈ ਜਿਹੜਾ ਉਹ ਪੜ੍ਹਿਆ ਲਿਖਿਆ ਤੇ ਉਹ ਸਰਕਾਰੀ ਮੁਲਾਜ਼ਮ ਹੈ ਤੇ ਉਹਨੂੰ ਲੱਗਦਾ ਕਿ ਮੇਰਾ ਮਹਿੰਦਰ ਤਾਂ ਮੇਰਾ ਛੋਟਾ ਭਰਾ ਤਾਂ ਇਹ ਵਧੀਆ ਨਹੀਂ ਹੈ ਇਹਦੇ 'ਤੇ ਜ਼ਿੰਮੇਵਾਰੀ ਪਾਉਣੀ ਚਾਹੀਦੀ ਹੈ ਕਿਉਂਕਿ ਇਹ ਤਾਂ ਸਾਰਾ ਦਿਨ ਟੁੰਡੇ ਹਜ਼ਾਰੀ ਟੁੰਡੇ ਦੇ ਕੋਠੇ 'ਤੇ ਹਜ਼ਾਰੀ ਟੁੰਡੇ ਪਿੰਡ ਦੇ पिंड एक व्यक्ति का नाम है हजारी टुंडे दे कोठे ते इस सारा दिन की करता रहिंदा बेटे सारा दिन घूमता रहिंदा है सारा दिन किन्ना नू देखता उड़दे कबूतरां नू देखता रहिंदा उड़दे कबूतरां नू देखता इस करके इहदे ते तां जिम्मेवारी पैनी चाहीदी है हुण बेचारा अमरीक है जिहड़ा बहुत ही जिम्मेवार है पर उसकी छोटी उम्र विच ही जिम्मेवारी पै गई क्योंकि पिता चल वसिया वह किन्नी उम्र च 45 साल की उम्र कारण कोई भी बनिया कारण की बनिया शराब ऐबी शराबी नशे उन्होंने लै बैठे वैल उसनों लै बैठे ने किसन करतार हूँ पहला डंग भी बच गया जान तो बाद पिता के जान तो बाद अजे 8 दिन नहीं सी होए सोसाइटी के इंस्पैक्टर ने आके कहता कि तेरे पिता ने तो 1650 रुपए कर्जा लिया हुआ सी कादा खाद का वो यकमुश्ती देने पैने पर फिर एक समा इदा है कि अजे तो थोड़े दिन ही होया उन्हें मोहलत मंगी तो उन्होंने ये रियायत दी गई कि दो किश्त बना दी गई
ਹੁਣ ਜਿਹੜਾ ਛੋਟਾ ਭਰਾ ਮਹਿੰਦਰ ਹੈ ਉਹ ਚੰਗਾ ਨਹੀਂ ਹੈ, ਉਹ ਸਾਰਾ ਦਿਨ ਇੱਧਰ ਉੱਧਰ ਫਿਰਿਆ ਰਹਿੰਦਾ, ਹਜ਼ਾਰੀ ਟੁੰਡੇ ਦੇ ਕੋਠੇ ਤੇ ਚੜਿਆ ਕਬੂਤਰਾਂ ਨੂੰ ਉੱਡਦੇ ਦੇਖਦਾ ਰਹਿੰਦਾ, ਕੋਈ ਜ਼ਿੰਮੇਵਾਰੀ ਨਹੀਂ ਪਈ ਉਹਦੇ ਤੇ। ਹੁਣ ਜਿਹੜਾ ਅਮਰੀਕ ਆ ਉਹਨੂੰ ਕੋਈ ਤਾਂ ਇੱਕ ਚਾਹੀਦੀ ਹੈ ਨਾ ਬਾਂਹ, ਜਿਹੜਾ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰੇ, ਕਿਉਂਕਿ ਇਕੱਲਾ ਵਿਚਾਰਾ ਸਾਰੇ ਪਰਿਵਾਰ ਦਾ ਭਾਰ ਕਿਵੇਂ ਚੁੱਕੇ। ਹੁਣ ਅਮਰੀਕ ਨੂੰ ਮਹਿੰਦਰ ਤੋਂ ਕੋਈ ਆਸ ਨਹੀਂ ਹੈ, ਉਸ ਤੋਂ ਛੋਟੀ ਕੁੜੀ ਅਜੇ ਸੱਤਵੀਂ ਚ ਪੜ੍ਹਦੀ ਸੀ। ਕੌਣ ਭੈਣ ਛੋਟੀ, ਤਿੰਨ ਕੁੜੀਆਂ ਦਾ ਨਾਮ ਆਇਆ ਕਹਾਣੀ ਚ, ਵੱਡੀ ਕੁੜੀ ਵਿਆਹੀ ਹੋਈ ਹੈ ਬੰਸੋ, ਦੋ ਕੁੜੀਆਂ ਵਿਆਹ ਕੇ ਚਲਾ ਗਿਆ, ਭਾਵੇਂ ਉਹ ਮਾੜਾ ਸੀ ਪਰ ਫਿਰ ਵੀ ਕਰਜ਼ੇ ਚੁੱਕ ਕੇ ਜ਼ਮੀਨ ਗਹਿਣੇ ਧਰ ਕੇ ਦੋ ਕੁੜੀਆਂ ਦੇ ਵਿਆਹ ਕਰ ਗਿਆ। ਹੁਣ ਤੀਜੀ ਕੁੜੀ ਹੈ ਜਿਹੜੀ ਉਹ ਛੋਟੀ ਹੈ, ਕਿਹਦੇ ਤੋਂ? ਮਹਿੰਦਰ ਤੋਂ। ਕਹਿੰਦਾ ਉਹ ਤਾਂ ਅਮਰੀਕ ਨੇ ਸੋਚਿਆ ਸ਼ੁਕਰ ਹੈ ਰੱਬ ਦਾ, ਫਿਰ ਉਹ ਰੱਬ ਦਾ ਸ਼ੁਕਰ ਹੀ ਕਰਨਾ ਕਿ ਜਿਹੜੇ ਕੰਮ ਹੱਥੀ ਨਿਬੇੜ ਗਿਆ, ਦੋ ਕੁੜੀਆਂ ਦੇ ਵਿਆਹ ਤਾਂ ਹੱਥੀ ਕਰ ਗਿਆ, ਨਹੀਂ ਤਾਂ ਇਹ ਵੀ ਲੰਬਾ ਹੋਕਾ ਭਰਿਆ। ਚੰਗਾ ਸੀ ਜਾਂ ਮਾੜਾ, ਭਾਵੇਂ ਸ਼ਰਾਬ ਪੀਂਦਾ ਸੀ ਭਾਵੇਂ ਅਫੀਮ ਖਾਂਦਾ ਸੀ, ਅਮਰੀਕ ਨੂੰ ਤਾਂ ਪਿਓ ਦੇ ਜਿਉਂਦਿਆਂ ਪਰਿਵਾਰ ਦਾ ਕੋਈ ਫਿਕਰ ਤਾਂ ਨਹੀਂ ਸੀ, ਭਾਵੇਂ ਨਸ਼ੇ ਕਰਦਾ ਸੀ। ਹੁਣ ਬੱਚਿਆਂ ਨੂੰ ਥੋੜ੍ਹੀ ਕੋਈ ਫਿਕਰ ਚਿੰਤਾ ਹੁੰਦੀ ਹੈ ਜਦੋਂ ਘਰ ਦਾ ਮੁਖੀ ਜਿਉਂਦਾ ਹੋਏ, ਭਾਵੇਂ ਉਹ ਮਾੜੀ ਸੋਭਤ ਦਾ ਵੀ ਸ਼ਿਕਾਰ ਕਿਉਂ ਨਾ ਹੋਵੇ, ਉਹਨੂੰ ਲੱਗਦਾ ਕਿ ਜ਼ਿੰਮੇਵਾਰੀ ਤਾਂ ਉਹਦੀ ਹੈ ਨਾ, ਉਹਨੇ ਘਰ ਪਰਿਵਾਰ ਪਾਲਣਾ ਹੈ, ਜ਼ਿੰਮੇਵਾਰੀਆਂ ਨਿਭਾਉਣੀਆਂ ਹਨ। ਪਰ ਹੁਣ ਉਹਦੇ ਜਾਣ ਤੋਂ ਬਾਅਦ ਉਹਨੂੰ ਫਿਕਰ ਲੱਗ ਗਈ ਹੈ। ਕਿਸ ਨੂੰ? ਅਮਰੀਕ ਨੂੰ। ਉਹ ਤਾਂ ਮਹੀਨੇ ਪਿੱਛੋਂ ਅੱਧੀ ਤਨਖਾਹ ਆਪਣੇ ਵਰਤਣ ਲਈ ਰੱਖ ਕੇ ਅੱਧੀ ਤਨਖਾਹ ਆਪਣੀ ਮਾਂ ਦੇ ਹੱਥ ਲਿਆ ਕੇ ਰੱਖਦਾ ਸੀ। ਇਹ ਕੌਣ? ਅਮਰੀਕ ਜਿਹੜਾ ਸਰਕਾਰੀ ਮੁਲਾਜ਼ਮ ਹੈ, ਉਹ ਆਪਣੀ ਮਾਂ ਦਾ ਬੜਾ ਆਗਿਆਕਾਰ ਬੱਚਾ ਹੈ। ਤਨਖਾਹ ਜਿਹੜੀ ਆਪਣੇ ਜੋਗੀ ਖਰਚੇ ਜੋਗੀ ਰੱਖ ਕੇ ਅੱਧੀ ਕਿਹਨੂੰ ਦਿੰਦਾ? ਅੱਧੀ ਕਿਹਨੂੰ ਦਿੰਦਾ? ਆਪਣੀ ਮਾਂ ਨੂੰ ਦਿੰਦਾ। ਅਮਰੀਕ ਨੇ ਕਦੇ ਡੂੰਘਾਈ ਵਿੱਚ ਜਾਣ ਦੀ ਤਾਂ ਕੋਸ਼ਿਸ਼ ਹੀ ਨਹੀਂ ਕੀਤੀ ਕਿ ਘਰ ਦਾ ਸਾਰਾ ਗੁਜ਼ਾਰਾ ਚੱਲ ਕਿਵੇਂ ਰਿਹਾ। ਕੋਸ਼ਿਸ਼ ਕਿਉਂ ਕਰੇਗਾ? ਕਿਉਂਕਿ ਜਿਹੜਾ ਪਿਤਾ ਹੈ ਉਹ ਅਜੇ ਜਿਉਂਦਾ ਹੈ, ਉਹਦੇ ਜਿਉਂਦਿਆਂ ਉਹਨੂੰ ਕਿਉਂ ਫਿਕਰ ਹੋਏਗੀ? ਅੱਧੀ ਤਨਖਾਹ ਆਪਣੀ ਮਾਂ ਨੂੰ ਹੱਥ 'ਤੇ ਰੱਖ ਦਿੰਦਾ ਸੀ, ਪਰ ਉਹਨੂੰ ਕੋਈ ਫਿਕਰ ਨਹੀਂ ਸੀ, ਔਰ ਨਾ ਹੀ ਕਦੇ ਉਹਨੇ ਆਪਣੇ ਪਿਤਾ ਦੇ ਹੁੰਦਿਆਂ ਕਦੇ ਸੋਚਿਆ ਵਿਚਾਰਿਆ ਸੀ ਕਿ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ। ਦਰਅਸਲ ਉਹਨੂੰ ਪਿਓ ਦੇ ਸ਼ਰਾਬ ਪੀਣ ਤੇ, ਨਸ਼ੇ ਕਰਨ ਤੇ, ਅਫੀਮ ਖਾਣ ਨਾਲ ਚਿੜ ਸੀ ਕਿ ਪਿਤਾ ਤਾਂ ਇੱਕ ਇਗਜ਼ਾਮਪਲ ਹੋਣਾ ਚਾਹੀਦਾ, ਇੱਕ ਮਿਸਾਲ ਸਾਬਤ ਹੋਏ, ਜੋ ਮਰਜ਼ੀ ਕਰੇ ਮੇਰੇ ਵੱਲੋਂ ਦਾ ਕੁਝ ਇੰਜ ਦਾ ਰਵੱਈਆ ਸੀ। ਉਹ ਅੰਦਰ ਅੰਦਰੀ ਪਿਓ ਤੋਂ ਦੂਰ ਨਾ ਹੁੰਦਾ, ਖਬਰੇ ਉਹਨੂੰ ਪਿਆਰ ਕਰਦਾ, ਸਮਝਾਉਂਦਾ, ਉਹ ਇਸ ਹੱਦ ਤੱਕ ਨਾ ਵੱਧਦਾ। ਉਹ ਦੂਰ ਚਲਾ ਗਿਆ ਨਾ ਪਿਓ ਤੋਂ, ਕਿਉਂਕਿ ਸਰਕਾਰੀ ਮੁਲਾਜ਼ਮ ਸੀ। ਉਹ ਹੁਣ ਸੋਚਦਾ ਜੇ ਮੈਂ ਪਿਓ ਕੋਲ ਹੁੰਦਾ, ਮੈਂ ਪਿਓ ਨੂੰ ਸਮਝਾਉਂਦਾ, ਕੀ ਪਤਾ ਉਹ ਇਸ ਹੱਦ ਤੱਕ ਨਾ ਪਹੁੰਚਦਾ ਤੇ ਜ਼ਿੰਦਗੀ ਉਹਦੀ ਬਚ ਜਾਂਦੀ। ਉਹ ਹੁਣ ਸੋਚਦਾ ਕਿ ਇਹ ਤਾਂ ਸ਼ਰਾਬ ਦੇ ਰੋੜੇ ਰੁੜ ਗਿਆ ਉਸਦਾ ਪਿਤਾ। ਉਹਨੂੰ ਆਪਣਾ ਆਪ ਹੀ ਤੇ ਪਿਓ ਦੀ ਮੌਤ ਦਾ ਇੱਕ ਕਾਰਨ ਇਹ ਵੀ ਲੱਗਾ ਕਿ ਜੇ ਮੈਂ ਕੋਲ ਹੁੰਦਾ ਤਾਂ ਆਪਣੇ ਪਿਤਾ ਨੂੰ ਬਚਾ ਸਕਦਾ ਸੀ, ਮਾੜੀ ਸੋਭਤ ਤੋਂ ਰੋਕ ਸਕਦਾ ਸੀ ਮੈਂ, ਪਰ ਹੁਣ ਕੁਛ ਨਹੀਂ ਸੀ ਹੋ ਸਕਦਾ। ਅੱਖਾਂ ਵਿਚਲੇ ਪਾਣੀ ਕਰਕੇ ਅਸਮਾਨ ਦੇ ਤਾਰੇ ਉਹਨੂੰ ਧੁੰਦਲੇ ਹੋ ਗਏ ਜਾਪਦੇ ਨੇ। ਕਲੀਅਰ ਹੈ ਬੇਟੇ? ਬਾਕੀ ਆਪਾਂ ਕੱਲ ਦੀ ਕਲਾਸ ਚ ਰੀਡ ਕਰਾਂਗੇ, ਇਹ ਤੁਸੀਂ ਰੀਡਿੰਗ ਕਰ ਲੈਣੀ ਹੈ, ਔਰ ਕੱਲ ਦੀ ਕਲਾਸ ਚ ਆਪਾਂ ਨਾਲ ਦੀ ਨਾਲ ਕੁਸ਼ਚਨ ਆਨਸਰ ਵੀ ਡਿਸਕਸ ਕਰਾਂਗੇ। ਠੀਕ ਹੈ ਬੱਚੇ? ਹਾਂਜੀ ਬੱਚੇ, ਠੀਕ ਹੈ। ਔਰ ਕੱਲ ਦਾ ਤੁਸੀਂ ਟੈਸਟ ਵੀ ਪ੍ਰਿਪੇਅਰ ਕਰਨਾ, ਪ੍ਰਾਰਥਨਾ ਲੇਖ ਅੱਛੀ ਤਰ੍ਹਾਂ ਰੀਡ ਕਰਕੇ ਉਹਦੇ ਕੁਸ਼ਚਨ ਆਨਸਰ ਤੁਸੀਂ ਰਿਵਾਈਜ਼ ਕਰਨੇ ਆ। 2 ਮਾਰਕਸ ਕੁਸ਼ਚਨ ਤੇ ਵੱਡੇ ਪ੍ਰਸ਼ਨ ਤੇ 75 1 to 20। ਥੈਂਕ ਯੂ ਬੱਚੇ।